चलो हुण गल करदे आं आपां इस फिल्म दे प्रोड्यूसर पी एस गुरेवाल जी नाल, आओ इन्हां तों जाणदे आं कि इह की इस फिल्म बारे सोचदे ने। सत श्री अकाल सर। तुसीं इह फिल्म बना रहे हैं, मनदीप जी तुसीं प्रोड्यूस कर रहे हो, तो तुसीं इस पिक्चर बारे की कहना चाहते हो? इह फिल्म की कहानी अज दे यूथ बारे आ कि अज दा यूथ किन्हां किन्हां गल्लां तों अनाइड आ साडे समाज च सिस्टम ते असीं चोट मारी आ। दो भरावां दी कहानी आ, एक भरा बाहर जाना चाहता, एक इत्थे रहना चाहता। वह माँ विधवा माँ वा, उन्हां दा बाप है नहीं, माँ बेचारी अपने दो मुंडिया के विचाले फसी पई आ। वह किदां वह भरा तो अगेंस्ट हो के वह बाहर जाता, किदां उत्थे की प्रॉब्लम आ, इत्थे की प्रॉब्लम आ। वड्डा भरा कहिंदा कि इत्थे इंडिया साडा वधिया वा, मुल्क महान आ। वह कहिंदा इत्थे रिश्वतखोरी आ, बेईमानी आ, कोई नौकरी नहीं मिलती, ये कहदा महान आ ते मैं बाहर जाना। ये बारे बाकी तुम फिल्म देख सकते हो। ये साड़ी फिल्म बंटी गरेवाल बॉम्बे तो है, गुरलीन चोपड़ा वा, बलकार सिद्धू प्रसिद्ध गायक, उन्होंने असं लॉन्च कर रहे हैं। एक कुड़ी गुरलीन है, होर दूजी राजा मराज साहब, प्रीक्षा सानी, अपने दलजीत कौर, ये साढ़े मेन आर्टिस्ट आ। तो मनदीप बैनीपाल जिन्होंने पहला एकम फिल्म डायरेक्ट की थी, वो इस फिल्म के डायरेक्टर आ। तो इंद्रजीत बांसल वो बहुत टॉप दे अपने कैमरामैन आ, वो साड़ी फिल्म नूं फिल्मा रहे। चलो असीं अरदास करते हैं जी कि तुहाडी फिल्म बहुत बहुत ज़्यादा सफलता मिले तुहाडी फिल्म नूं। बाकी तुसीं फ्यूचर्स मीनस कुछ फिल्म कुछ होर भी कवर कर रहे हो तुसीं पर्सन कुछ? हाँ, जे मैं एक सारे पंजाबियों नूं रिक्वेस्ट ही कहूँगा, रिक्वेस्ट करूँगा कि वो चाहे पंजाबी फिल्म किसी की भी आ, चाहे किसी कोई भी प्रोड्यूस करता, वो फिल्म पंजाबी जरूर देखो। अपनी माँ बोली दी जिहड़ी फिल्म आ जरूर देखनी चाहिए आ, तां कि होर फिल्म बन, पंजाबी दियां चंगी फिल्म बन। मेरी यही बेनती है सारे, पंजाबी फिल्म एक बार जरूर देखो, घट्टो घट जे चंगी आ दो बार देखो, तीन बार देखो, नहीं तो एक बार जरूर देखो। हुण आंध्र प्रदेश चल जाओ, मद्रास साइड चल जाओ, उत्थे अपनी माँ बोली नाल इन्ना प्यार करदे आ, वह हिंदी फिल्म नहीं देखदे, अपनी माँ बोली दियां फिल्मां देखदे आ, तां ही उत्थे दी फिल्म इंडस्ट्री बहुत प्रफुल्लत आ। ते मेरी भी ये ख्वाहिश है कि साडी माँ बोली पंजाबी दी जिहड़ी फिल्म इंडस्ट्री आ बहुत उच्चिया उचाइया से जाए, मेरी दुआ वा। तो बहुत बहुत धन्यवाद सर थोड़ा कि तुसी साडे अपने कुछ विचार साडे नाल सांझे कीते। लो जी हुण आपां गल करदे हां इस फिल्म दे प्रोड्यूसर बलविंदर सिंह हील जी नाल, ते उहनां तों जाणदे हां इस फिल्म दे बारे की कहना है उहनां दा। सत श्री अकाल बलविंदर जी। ते तुसी फिल्म बना रहे हो देसी मुंडे, ते इहदे लई तुसी की कहना चाहोगे, की है किस मुद्दे ते पिक्चर बन रही है, की है फिल्म लई, और तुसी इस बारे की सोचदे हो, की एक्सपेक्टेशन रखदे हो इस मूवी तों? मुद्दा तो सिरा हैगा यूथ का ही है, कॉलेज के मुंडे है, और जो अपना यूथ पढ़ लिख के बेरोज़गार अनइंप्लॉयमेंट, कोई अगे उन्होंने करियर नहीं दिसदा, जां फिर नशियां वल हुंदे आ, जां बाहर जाना चाहते हैं। सो ये साड़ी फिल्म का मुद्दा ये है कि साडे मुंडे पंजाब नूं जां इंडिया नूं छड़ के बाहर क्यों जाते हैं, दूसरी कंट्रीज क्यों जाते हैं, एजेंट्स के हाथ पैंदे आ, उन्होंने की प्रॉब्लम्स हुंदियां, ते अगर वो बाहर चले जाते हैं तो उत्थे उन्होंने की प्रॉब्लम्स आदि, जिन्हें चो स्टूडेंट्स भी हैं, कोई स्टूडेंट वीजे पर जाता, कोई विजिटर वीजे पर जाता, मतलब इस तरह दी कुछ प्रॉब्लम्स है जो यूथ साढ़े जाते हैं जो सही तरीके नहीं जाते, वो मुद्दा साडा है और उन्होंने प्रॉब्लम्स। ਤੁਹਾਨੂੰ ਕੀ ਲੱਗਦਾ ਹੈ ਮੀਨਸ ਜੋ ਤੁਸੀਂ ਉਪਰਾਲਾ ਕਰ ਰਹੇ ਹੋ ਇਸ, ਅਤੇ ਲੋਕਾਂ ਨੂੰ ਕੀ ਮੈਸੇਜ ਦੇਗਾ, ਕੀ ਸੰਦੇਸ਼ ਹੈ, ਕੀ ਲੱਗੇਗਾ ਕਿ ਲੋਕਾਂ ਨੂੰ ਇਹ ਚੀਜ਼ ਪਸੰਦ ਆਏਗੀ? ਪਿਕਚਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਪਿਕਚਰ ਬਾਰੇ ਦੇ ਦੋ ਤਿੰਨ ਚੀਜ਼ਾਂ ਜ਼ਰੂਰੀ ਹੈਗੀਆਂ ਕਿ ਇੱਕ ਤਾਂ ਜੇ ਸਾਡਾ ਯੂਥ ਇੱਥੋਂ ਜਾਂਦਾ ਬਾਹਰ, ਕੋਈ ਬਾਹਰ ਜਾਣਾ ਕੋਈ ਹਰਜ ਨਹੀਂ, ਕੋਈ ਮਾੜੀ ਗੱਲ ਨਹੀਂ ਹੈਗੀ, ਜਾਣਾ ਤਾਂ ਸਹੀ ਤਰੀਕੇ ਨਾਲ ਜਾਓ ਤਾਂ ਕਿ ਤੁਸੀਂ ਉੱਥੇ ਕਿਸੇ ਮੁਸ਼ਕਲ 'ਚ ਨਾ ਆਵੋ, ਹੈ ਨਾ, ਅਤੇ ਇੰਨੇ ਪੈਸੇ ਲਗਾਉਂਦੇ ਹਾਂ ਤੁਸੀਂ, ਫੀਸਾਂ ਲੱਗਦੀਆਂ, ਜਾਂ ਗਲਤ ਏਜੰਟਾਂ ਨੂੰ ਪੈਸੇ ਦੇ ਕੇ ਫਸ ਜਾਂਦੇ ਹਾਂ। ਬਾਕੀ ਮੈਸੇਜ ਇਹ ਹੈਗਾ ਕਿ ਸਹੀ ਤਰੀਕੇ ਨਾਲ ਜਾਓ ਜਿਸ ਕੰਮ ਲਈ ਵੀ ਜਾਣਾ, ਬਾਹਰ ਜਾਣਾ, ਬਾਕੀ ਆਪਣੀ ਕੰਟਰੀ ਦੇ ਵਿੱਚ ਵੀ ਬਹੁਤ ਕੁਛ ਹੈਗਾ ਕਰਨ ਨੂੰ, ਇੱਥੇ ਵੀ ਕਰ ਸਕਦੇ ਹਾਂ। ਪੇਰੈਂਟਸ ਵਾਸਤੇ ਮੈਸੇਜ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਘਰੋਂ ਹੱਥ ਤੰਗ ਕਰਕੇ ਬੱਚਿਆਂ ਨੂੰ ਬਾਹਰ ਭੇਜਦੇ ਹਾਂ, ਲੇਕਿਨ ਸਹੀ ਤਰੀਕੇ ਨਾਲ ਭੇਜੋ, ਜਿਸ ਤਰੀਕੇ ਨਾਲ ਭੇਜਣਾ ਸਹੀ ਤਰੀਕੇ ਨਾਲ ਭੇਜੋ ਜਿਸ ਕੰਮ ਨੂੰ ਵੀ ਕਰਨਾ। ਦੂਸਰਾ ਸੰਦੇਸ਼ ਇਹ ਹੈਗਾ ਵੀ ਉੱਧਰ ਜਦੋਂ ਬਾਹਰ ਚਲੇ ਜਾਂਦੇ ਲੋਕ, ਅੱਜ ਕੱਲ੍ਹ ਹਾਲਾਤ ਬਹੁਤ ਬਦਲ ਗਏ ਵਾ, ਬਾਹਰ ਦੀਆਂ ਕੰਟਰੀਜ਼ ਦੇ ਲਾਅ ਜਿਹੜੇ ਹੈਗੇ ਚੇਂਜ ਹੋ ਗਏ, ਬੜੇ ਸਖਤ ਆ, ਸੋ ਉੱਥੇ ਬਹੁਤ ਪ੍ਰੋਬਲਮਸ ਹੈਗੀਆਂ। ਜਿਹੜੀ ਸਭ ਤੋਂ ਜ਼ਰੂਰੀ ਗੱਲ ਇਸ ਮੈਸੇਜ ਮੈਂ ਦੇਣਾ ਚਾਹੁੰਦਾ ਇਹਦੇ ਵਿੱਚ, ਉਹ ਹੈਗਾ ਕਿ ਜਿਹੜੇ ਲੋਕ ਰਸਤੇ ਦੇ ਵਿੱਚ ਫੜ ਹੋ ਗਏ, ਜਿਹੜੇ ਆਪਣਾ ਯੂਥ ਜੋ ਯੰਗਸਟਰ ਹੈਗੇ ਆ, ਜੋ ਬੱਚੇ ਫੜ ਹੋ ਗਏ ਜਾਂ ਕੁਛ ਮਰ ਗਏ, ਉਹਨਾਂ ਬਾਰੇ ਨਹੀਂ ਪੰਜਾਬ ਨੂੰ ਪਤਾ,
ਉਹਨਾਂ ਨਾਲ ਕਿੱਦਾਂ ਬੀਤੀ ਹੈ, ਕਿਉਂ ਬੀਤੀ ਹੈ ਔਰ ਕਿੱਥੇ ਹੈਗੇ ਉਹ। ਘਰਦਿਆਂ ਨੂੰ, ਪੇਰੈਂਟਸ ਨੂੰ ਹਾਲੇ ਤੱਕ ਇਹੀ ਹੈ ਕਿ ਸਾਡੇ ਬੱਚੇ ਸਾਨੂੰ ਜਾ ਕੇ ਚਿੱਠੀ ਨਹੀਂ ਪਾਉਂਦੇ, ਫੋਨ ਨਹੀਂ ਕਰਦੇ, ਜਦਕਿ ਉਹ ਮਰ ਚੁੱਕੇ ਆ ਜਾਂ ਉਹ ਜੇਲ੍ਹਾਂ 'ਚ ਬੈਠੇ ਆ, ਯੂਰਪ 'ਚ ਬੈਠੇ ਆ, ਰਸ਼ੀਆ 'ਚ ਬੈਠੇ ਆ। ਸੋ ਉਹ ਇੱਥੇ ਦੀ ਆਪਣੀ ਪੰਜਾਬੀ ਕਮਿਊਨਿਟੀ ਨੂੰ ਜਾਂ ਪੰਜਾਬੀ ਲੋਕਾਂ ਨੂੰ, ਆਪਣਿਆਂ ਨੂੰ ਉਹਦਾ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਸੀ। ਮੈਂ ਉਹ ਕਰਨੀ ਚਾਹੁੰਦਾ ਲੋਕਾਂ ਨੂੰ ਪਤਾ ਲੱਗੇ ਕਿ ਬੱਚੇ ਮਰੇ ਨਹੀਂ ਹੈ, ਜਦਕਿ ਲੋਕਾਂ ਨੇ ਭੋਗ ਵੀ ਪਾ ਦਿੱਤੇ ਉਹਨਾਂ ਦੇ ਕਿ ਸਾਡਾ ਬੱਚਾ ਤਾਂ 2 ਸਾਲ ਤੋਂ ਹੁਣ ਚਿੱਠੀ ਨਹੀਂ ਪਾਉਂਦਾ। ਹੋ ਸਕਦਾ ਉਹ ਜੇਲ੍ਹ 'ਚ ਹੋਵੇ, ਹੋ ਸਕਦਾ ਸੱਚੀ ਮਰ ਗਿਆ, ਲੇਕਿਨ ਉਹ ਜ਼ਰੂਰੀ ਜਾਣਨਾ ਬਹੁਤ ਹੈ। ਸੋ ਇਸ ਫਿਲਮ 'ਚ ਕੁਛ ਮੈਸੇਜ ਇੱਦਾਂ ਦੇ ਨੇ ਜਿਹੜੇ ਲੋਕਾਂ ਨੂੰ, ਯੂਥ ਨੂੰ ਵੀ, ਪੇਰੈਂਟਸ ਨੂੰ ਵੀ ਔਰ ਬਾਹਰ ਬੈਠੇ ਲੋਕਾਂ ਲਈ ਵੀ ਕੁਛ ਇਸ ਤਰ੍ਹਾਂ ਦੇ ਮਸਾਲੇ ਹੈਗੇ ਆ। ਹਾਂਜੀ, ਚਲੋ ਅਸੀਂ ਵੀ ਦੁਆ ਕਰਦੇ ਹਾਂ ਕਿ ਤੁਹਾਡੀ ਇਸ ਪਿਕਚਰ ਨੂੰ ਵੱਧ ਚੜ੍ਹ ਕੇ ਹੁੰਗਾਰਾ ਮਿਲੇ ਸਰੋਤੇ, ਸੋ ਵਧੀਆ ਸਿੱਖਿਆ ਲੈਣ। ਔਰ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਹਾਂ, ਜਿਸ ਤਰ੍ਹਾਂ ਅਨਲੀਗਲ ਢੰਗ 'ਤੇ ਪੰਜਾਬੀ ਆਪਣੇ ਮੁੰਡੇ ਬਾਹਰ ਜਾ ਰਹੇ ਆ, ਕਈ ਮਰ ਰਹੇ ਆ ਜਾਂ ਫਸ ਰਹੇ ਆ, ਉੱਥੇ ਜਾ ਕੇ ਕਾਫੀ ਅਨਸੈਟ ਨੇ, ਅਤੇ ਅਸੀਂ ਵੀ ਚਾਹੁੰਦੇ ਹਾਂ ਵੀ ਲੀਗਲ ਢੰਗ ਨਾਲ ਜਾਣ, ਅਤੇ ਇਸ ਫਿਲਮ ਨੂੰ ਦੇਖ ਕੇ ਬਹੁਤ ਕਾਫੀ ਅਸੀਂ ਚਾਹੁੰਦੇ ਹਾਂ ਵੀ ਉਹ ਮਿਲੇਗਾ, ਸੁਧਰੇਗਾ। ਬਾਕੀ ਤੁਹਾਡੀ ਫਿਊਚਰ ਪਲੈਨਿੰਗ ਕੀ ਹੈ, ਤੁਸੀਂ ਹੋਰ ਕਿਹੜੀ ਕਿਹੜੀ ਪਿਕਚਰਾਂ ਕਰ ਰਹੇ ਹੋ, ਹੋਰ ਕੀ ਕਰ ਰਹੇ ਹੋ? ਦੇਖੋ, ਮੈਨੂੰ 40-45 ਸਾਲ ਹੋ ਗਏ ਬਾਹਰ ਰਹਿੰਦੇ ਨੂੰ, ਲੰਡਨ ਰਿਹਾ, ਉਸ ਹੁਣ ਮੈਂ ਅਮੈਰੀਕਾ ਰਹਿੰਦਾ। ਅਸੀਂ ਉੱਧਰ ਸੈਟਲਡ ਹਾਂ, ਵੈਲ ਸੈਟਲਡ ਹਾਂ, ਲੇਕਿਨ ਸਾਡੀਆਂ ਵੀ ਪ੍ਰੋਬਲਮਸ ਨੇ ਬਹੁਤ ਇੱਥੇ, ਜਿਹੜੀਆਂ ਇੱਧਰ ਲੋਕਾਂ ਨੂੰ ਨਹੀਂ ਪਤਾ, ਉਹਨਾਂ ਲੱਗਦਾ ਕਿ ਬੜੀ ਐਸ਼ ਕਰਦੇ ਆ। ਸੋ ਇਸ ਫਿਲਮ ਤੋਂ ਬਾਅਦ ਨੈਕਸਟ ਮੇਰਾ ਪ੍ਰੋਜੈਕਟ ਹੈਗਾ ਕਿ ਕੁਛ ਜੋ ਉੱਥੇ ਜਿਹਨਾਂ ਨੂੰ ਅਸੀਂ NRIs ਕਹਿ ਦਿੰਦੇ ਹਾਂ ਜਾਂ ਅਸੀਂ ਬਾਹਰ ਰਹਿੰਦੇ ਹਾਂ, ਉਹਨਾਂ ਦੀਆਂ ਵੀ ਕੁਛ ਪ੍ਰੋਬਲਮਸ ਹੈਗੀਆਂ ਆ, ਜਿਹੜੀਆਂ ਮੈਂ ਚਾਹੁੰਦਾ ਕਿ ਉਹ ਇੱਧਰ ਵੀ ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਸੋ ਉਹਦੇ 'ਤੇ ਕੁਛ ਵਰਕ ਕਰਾਂਗੇ। ਮੇਰੇ ਖਿਆਲ 'ਤੇ ਮੈਨੂੰ ਸਾਨੂੰ ਪਤਾ ਲੱਗੇ ਕਿ ਇਸ ਫਿਲਮ ਦੀ ਜੋ ਸਟੋਰੀ ਹੈ ਉਹ ਵੀ ਤੁਸੀਂ ਲਿਖੀ ਹੈ, ਅਤੇ ਉਹਦੇ ਬਾਰੇ ਕੀ ਹੈ? ਦੇਖੋ, ਤੁਹਾਨੂੰ ਦੱਸਿਆ ਮੈਂ ਜਿਸ ਤਰ੍ਹਾਂ 40-45 ਸਾਲ ਹੋ ਗਏ ਬਾਹਰ ਰਹਿੰਦਿਆਂ ਨੂੰ, ਸੋ ਜੋ ਇਹ 'ਚ ਕੈਰੈਕਟਰ ਹੈਗੇ ਮੈਂ ਉਹਨਾਂ ਨੂੰ ਮਤਲਬ ਦਿਲੋਂ ਪੜ੍ਹਿਆ, ਸੁਣਿਆ, ਮਿਲਿਆ, ਉਹਦੇ 'ਤੇ ਰਿਸਰਚ ਕੀਤੀ। ਸੋ ਮੈਂ ਬੜੀ ਨੇੜਤਾ ਤੋਂ ਹੋ ਕੇ ਦੇਖਿਆ, ਇਸ ਕਰਕੇ ਮੇਰੇ ਲਈ ਮੈਨੂੰ ਲੱਗਿਆ ਕਿ ਬਹੁਤ ਜ਼ਰੂਰੀ ਆ ਕਿ ਆਪਣੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਬੰਦਿਆਂ ਦੀ, ਇਹਨਾਂ ਲੋਕਾਂ ਦੀ ਜੋ ਇਲੀਗਲ ਚਲੇ ਜਾਂਦੇ ਆ, ਉਹਨਾਂ ਦੀ ਬਾਹਰ ਦੀ ਲਾਈਫ ਕਿੱਦਾਂ ਆ, ਜੋ ਸਖਤ ਆ, ਇੱਥੇ ਨਾਲ ਵੀ ਸਖਤ ਆ, ਫਿਰ ਉਹ ਪਛਤਾਉਂਦੇ ਆ, ਨਾ ਉਹ ਵਾਪਸ ਆਉਣ ਜੋਗੇ ਆ, ਨਾ ਉੱਥੇ ਰਹਿਣ ਜੋਗੇ ਆ। ਸੋ ਇਸ ਕਰਕੇ ਕੁਛ ਲਿਆਉਣਾ ਜ਼ਰੂਰੀ ਸੀ। ਮੈਂ ਇਸ ਇਕੱਲੇ ਇਕੱਲੇ ਕੈਰੈਕਟਰ ਬਾਰੇ ਪਤਾ ਸੀ, ਸੋ ਜਾਣੂ ਹੋਣ ਕਰਕੇ ਮੈਨੂੰ ਲੱਗਿਆ ਕਿ ਆਉਣੀ ਚਾਹੀਦੀ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕੀ ਹੁੰਦਾ। ਸੋ ਮਿਹਨਤ ਹੈ ਤੁਹਾਨੂੰ, ਅਸੀਂ ਵੀ ਤੁਸੀਂ ਕਦਮ ਉਠਾਇਆ, ਜ਼ਰੂਰ ਸਫਲਤਾ ਵੱਲ ਵਧੇਗਾ, ਅਸੀਂ ਇਸ ਵੀ ਦੁਆ ਕਰਦੇ ਹਾਂ। ਬਾਕੀ ਸਰ, ਜੋ dil247.com ਇੱਕ ਯੂਟਿਊਬ ਚੈਨਲ ਮਿਸਟਰ ਗੌਰਵ ਤ੍ਰਿਹਨ ਜੀ ਨੇ ਲਾਂਚ ਕੀਤਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਫਸਟ ਟਾਈਮ ਪੰਜਾਬੀ ਇੱਕ ਲੀਗਲ ਵੈਬਸਾਈਟ ਚੱਲ ਰਹੀ ਹੈ, ਅਤੇ ਪੰਜਾਬੀ ਸਿਨੇਮਾ ਨੂੰ, ਪੰਜਾਬੀ ਗਾਣਿਆਂ ਨੂੰ ਅਪਰੋਚ ਕਰ ਰਹੀ ਹੈ, ਅਤੇ ਇਹਦੇ ਬਾਰੇ ਤੁਸੀਂ? ਦੇਖੋ, ਮੇਰੇ ਵੱਲੋਂ ਗੌਰਵ ਤ੍ਰਿਹਨ ਜੀ ਨੂੰ ਦਿਲੋਂ ਮੁਬਾਰਕਾਂ ਇਸ ਚੀਜ਼ ਦੀਆਂ, ਔਰ ਜੋਬ ਵੈਲ ਡਨ ਅਸੀਂ ਕਹਿੰਦੇ ਹਾਂ ਕਿ ਅੱਜ ਕੱਲ੍ਹ ਦਾ ਜ਼ਮਾਨਾ ਕੰਪਿਊਟਰ ਦਾ, ਨੈੱਟ ਦਾ ਜ਼ਮਾਨਾ, ਔਰ ਹਰ ਬੱਚਾ ਇਸ ਵੇਲੇ ਕੰਪਿਊਟਰ 'ਤੇ ਜਾਂਦਾ, ਔਰ ਅਗਰ ਤੁਸੀਂ ਉਹਨਾਂ ਨੂੰ ਕੁਛ ਸਹੀ ਲੀਡ ਇਸ ਚੈਨਲ ਰਾਹੀਂ ਦਿੰਦੇ ਹਾਂ ਤਾਂ ਇਹਦੇ ਵਰਗੀ ਰੀਸ ਕੋਈ ਨਹੀਂ। ਔਰ ਤੁਹਾਨੂੰ ਸਾਰਿਆਂ ਨੂੰ, ਤੁਹਾਡੀ ਸਾਰੀ ਟੀਮ ਨੂੰ ਮੇਰੇ ਵੱਲੋਂ ਵਧਾਈਆਂ ਔਰ ਗੁੱਡ ਵਿਸ਼ਿਸ਼। ਚੰਗਾ ਕੰਮ ਕਰੋ, ਚੰਗਾ ਦਿਖਾਓ ਔਰ ਸਹੀ ਤਰੀਕੇ ਨਾਲ ਦਿਖਾਓ, ਜ਼ਰੂਰ ਲੋਕ ਲਾਈਕ ਕਰਨਗੇ। ਔਰ ਤੁਹਾਡਾ ਥੈਂਕ ਯੂ ਬਹੁਤ ਤੁਹਾਡਾ।